हाँ जी नमस्कार जी, तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹੁਣੇ ਪੰਜਾਬ ਜਿਹੜਾ ਪਟਵਾਰੀ ਦਾ ਐਗਜ਼ਾਮ ਹੋਇਆ 8 ਤਰੀਕ ਨੂੰ, ਤੇ ਉਹਦੀ ਇਹਨਾਂ ਨੇ ਆਫੀਸ਼ੀਅਲ ਜਿਹੜੀ ਆਨਸਰ ਸ਼ੀਟ ਹੈ, ਪ੍ਰੋਵੀਜ਼ਨਲ ਜਿਹੜੀ ਆਨਸਰ ਸ਼ੀਟ ਹੈ, ਮਤਲਬ ਜਿਹੜੇ ਮਾਰਕ ਉਹ ਦਿੱਤੇ ਹੋਏ ਨੇ ਕਿ ਇਹ ਆਪਸ਼ਨ ਇਹਦਾ ਆਊਗਾ, ਉਹ ਦਿੱਤੀ ਹੋਈ ਹੈ। ਤੇ ਬਹੁਤ ਸਾਰੇ ਕੈਂਡੀਡੇਟ ਕਹਿ ਰਹੇ ਸੀ ਕਿ ਉਹਦੇ ਵਿੱਚ ਮਿਸਟੇਕ ਹੈ, ਮੈਂ ਵੀ ਚੈੱਕ ਕੀਤੇ ਨੇ ਤੇ ਮੈਨੂੰ ਵੀ ਉਹਦੇ ਵਿੱਚ 5-6 ਜਿਹੇ ਕੁਐਸਚਨ ਨੇ ਜਿਹਦੇ ਵਿੱਚ ਜਿਹੜੇ ਲੱਗ ਰਹੇ ਨੇ ਕਿ ਆਪਸ਼ਨ ਉਹਨਾਂ ਨੇ ਜਿਹੜੇ ਗਲਤ ਹੈ ਉਹ ਟਿਕ ਲਾ ਰੱਖੇ ਨੇ। ਤਾਂ ਆਪਾਂ ਉਹੀ ਡਿਸਕਸ ਕਰਦੇ ਹਾਂ, ਤੇ ਜੇਕਰ ਤੁਹਾਨੂੰ ਵੀ ਲੱਗਦਾ ਕਿ ਹਾਂ ਇਹ ਆਪਸ਼ਨ ਜਿਹੜੇ ਹੈਗੇ ਨੇ ਗਲਤ ਨੇ, ਤਾਂ ਆਪਾਂ ਨੂੰ ਇਹਦੇ ਇੱਕ ਜਿਹੜੀ ਕੁਐਰੀ ਹੈ ਉਹ ਇਹਨਾਂ ਨੂੰ ਮੇਲ ਕਰਨੀ ਚਾਹੀਦੀ ਹੈ, ਤਾਂ ਕਿ ਇਹ ਜਿਹੜਾ ਹੈਗੇ ਨੇ ਆਨਸਰ ਨੂੰ ਠੀਕ ਕਰਨ ਤੇ ਬੱਚਿਆਂ ਦੇ ਜਿਹੜੇ ਨੰਬਰ ਨੇ ਜਿਹੜੇ ਬਣਦੇ ਨੇ ਉਹ ਉਹਨਾਂ ਨੂੰ ਦਿੱਤੇ ਜਾਣ। ਤਾਂ ਆਪਾਂ ਇੱਕ ਇੱਕ ਕਰਕੇ ਜਿਹੜੇ ਹੈਗੇ ਨੇ ਸਾਰੇ ਕੁਐਸਚਨ ਡਿਸਕਸ ਕਰਦੇ ਹਾਂ। ਤੇ ਇਹਨਾਂ ਤੋਂ ਇਲਾਵਾ ਜੇਕਰ ਤੁਹਾਨੂੰ ਹੋਰ ਵੀ ਕੋਈ ਕੁਐਸਚਨ ਲੱਗੇ ਵੀ ਹਾਂ ਉਹਨਾਂ ਨੇ ਗਲਤ ਦਿੱਤਾ ਹੋਇਆ ਆਨਸਰ ਕੀ ਦੇ ਵਿੱਚ, ਆਫੀਸ਼ੀਅਲ ਆਨਸਰ ਕੀ ਦੇ ਵਿੱਚ, ਤਾਂ ਆਪਾਂ ਉਹਨੂੰ ਵੀ ਰਿਵਿਊ ਕਰਾਂਗੇ, ਉਹਦਾ ਵੀ ਆਪਾਂ ਦੇਖ ਲਾਂਗੇ। ਤੇ ਇਹ ਜਿਹੜੇ ਸਾਰੇ ਆਨਸਰ ਨੇ ਜਿਹੜੇ ਉਹ ਆਪਾਂ ਮਤਲਬ ਮੈਂ ਜਿਹੜੇ ਵੀ ਆਨਸਰ ਤੁਹਾਨੂੰ ਦੱਸੂਗਾ ਉਹ ਆਫੀਸ਼ੀਅਲ ਜਿਹੜੇ ਹੈਗੇ ਨੇ ਸਾਈਟ ਹੈ ਉਹਨਾਂ ਤੋਂ ਚੈੱਕ ਕਰਕੇ ਹੀ ਤੁਹਾਨੂੰ ਦੱਸੂਗਾ ਕਿ ਹਾਂ ਇਹ ਆਨਸਰ ਜਿਹੜੇ ਹੈਗੇ ਨੇ ਉਹਨਾਂ ਨੇ ਗਲਤ ਦਿੱਤੇ ਹੋਏ ਸੀਗੇ, ਤੇ ਆਪਾਂ ਉਹਨੂੰ ਹੁਣ ਠੀਕ ਕਿਹੜੇ ਨੇ ਉਹਦੇ ਆਪਸ਼ਨ ਉਹ ਆਪਾਂ ਦੇਖ ਲੈਂਦੇ ਹਾਂ ਹੁਣ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰੋ ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਮਿਲਦੀ ਰਹੇ। ਤਾਂ ਆਪਾਂ ਨੈਟ ਤੇ ਦੇਖਦੇ ਹਾਂ। ਫਸਟ ਕੁਐਸਚਨ ਇੱਕ ਕੁਐਸਚਨ ਇਹ ਸੀਗਾ ਜਿਹੜਾ ਕਿ ਜੀਕੇ ਦੇ ਵਿੱਚ ਪੁੱਛਿਆ ਗਿਆ ਸੀ, ਐਸਿਡ ਰੇਨ ਵਾਲਾ। ਠੀਕ ਹੈ, ਐਸਿਡ ਰੇਨ ਵਾਲੇ ਦੇ ਇਹਨਾਂ ਨੇ 4 ਆਪਸ਼ਨ ਆਪਾਂ ਨੂੰ ਦਿੱਤੇ ਹੋਏ ਸੀਗੇ, ਜਿਹਦੇ ਵਿੱਚ ਆਪਣਾ ਆਪਸ਼ਨ ਮੈਂ ਹੁਣੇ ਦੇਖ ਲੈਣਾ। ਹਾਂ, ਆਪਸ਼ਨ ਸੀਗੇ, ਮੈਂ ਸੈਟ ਸੀ ਦੀ ਗੱਲ ਕਰ ਰਿਹਾ, ਵੈਸੇ ਆਨਸਰ ਜਿਹੜੇ ਕੁਐਸਚਨ ਨੇ ਸਾਰਿਆਂ ਦੇ ਵਿੱਚ ਸੇਮ ਨੇ, ਉਲਟ ਫੁਲਟ ਦਿੱਤੇ ਹੋਏ ਨੇ, ਉਹ ਤੁਸੀਂ ਇੱਕ ਵਾਰ ਦੇਖ ਲਿਓ। ਮੈਂ ਸੈਟ ਸੀ ਦੀ ਗੱਲ ਕਰਾਂ ਤਾਂ ਉਹਨਾਂ ਨੇ ਫਸਟ ਆਪਸ਼ਨ ਜਿਹੜਾ ਨਾਈਟ੍ਰੋਜਨ, ਫਿਰ ਆਰਗਨ, ਫਿਰ ਕਾਰਬਨ ਡਾਈਆਕਸਾਈਡ, ਫਿਰ ਸਲਫਰ ਡਾਈਆਕਸਾਈਡ, ਇਹ ਆਪਸ਼ਨ ਦਿੱਤੇ ਹੋਏ ਸੀਗੇ। ਤੇ ਇਹਦਾ ਜਿਹੜਾ ਆਨਸਰ ਹੈ ਉਹਨਾਂ ਨੇ ਆਰਗਨ ਦੇ ਰੱਖਿਆ। ਇਹ ਤਾਂ ਆਪਸ਼ਨ ਬਿਲਕੁਲ ਹੀ ਗਲਤ ਹੈ ਕਿਉਂਕਿ ਇਹ ਇੱਕ ਇਨਰਟ ਗੈਸ ਹੈ। ਠੀਕ ਹੈ, ਤੇ ਇਨਰਟ ਗੈਸ ਹੈ ਤੇ ਇਹਦਾ ਜਿਹੜਾ ਕਰੈਕਟ ਆਪਸ਼ਨ ਹੈ ਸਲਫਰ ਡਾਈਆਕਸਾਈਡ ਹੈ। ਇੱਥੇ ਵੀ ਤੁਸੀਂ ਜੇਕਰ ਮੈਂ ਨੈਟ ਤੇ ਆਨਲਾਈਨ ਚੈੱਕ ਕੀਤਾ, ਇੱਥੇ ਵੀ ਇਹਨਾਂ ਨੇ ਸਲਫਰ ਡਾਈਆਕਸਾਈਡ ਤੇ ਦੂਸਰੀ ਨਾਈਟ੍ਰੋਜਨ ਆਕਸਾਈਡ ਦੇ ਰੱਖੀ ਹੈ। ਠੀਕ ਹੈ, ਤਾਂ ਆਰਗਨ ਤਾਂ ਬਿਲਕੁਲ ਹੀ ਇਹਦਾ ਕਰੈਕਟ ਆਪਸ਼ਨ ਰੋਂਗ ਹੈ। ਤਾਂ ਸਲਫਰ ਡਾਈਆਕਸਾਈਡ ਜਿਨ੍ਹਾਂ ਨੇ ਵੀ ਟਿਕ ਲਾਈ ਹੈ ਉਹ ਇਹਦਾ ਆਨਸਰ ਸਹੀ ਹੋਣਾ ਚਾਹੀਦਾ ਹੈ। ਠੀਕ ਹੈ ਨਾ, ਕਿਉਂਕਿ ਮਤਲਬ ਜਿਹੜਾ ਵੀ ਡਾਟਾ ਆਪਾਂ ਨੂੰ ਦੱਸਣਗੇ ਤਾਂ ਉਹਦੇ ਅਕੋਰਡਿੰਗ ਸਲਫਰ ਡਾਈਆਕਸਾਈਡ ਇਹਦਾ ਕਰੈਕਟ ਆਨਸਰ ਹੋਊਗਾ। ਨੈਕਸਟ ਕੁਐਸਚਨ ਸੀਗਾ ਇੱਕ ਉਹਦਾ ਕੀ ਨਾਮ ਹੈ, ਰੀਜ਼ਨਿੰਗ ਦਾ ਕੁਐਸਚਨ ਸੀਗਾ, ਇਹ ਵੀ ਇਹਨਾਂ ਨੇ ਗਲਤ ਦੱਸਿਆ ਹੋਇਆ। ਜੇਕਰ ਮੈਂ ਸੈਟ ਸੀ ਦੀ ਗੱਲ ਕਰਾਂ ਤਾਂ ਇਹ ਕੁਐਸਚਨ ਸੀਗਾ ਆਪਣਾ 6 ਮਾਰਚ, ਇਹ ਸੀਗਾ ਆਪਣਾ ਕੁਐਸਚਨ ਦੇ ਰੱਖਿਆ ਕਿ 6 ਮਾਰਚ 2005 ਜੇਕਰ ਮੰਡੇ ਹੈ ਤਾਂ ਇਹ ਦੱਸੋ ਕਿ ਵੀਕ 6 ਮਾਰਚ 2004 ਨੂੰ ਕੀ ਹੋਊਗਾ। ਤਾਂ ਇਹਨਾਂ ਨੇ ਇਹਦਾ ਆਪਸ਼ਨ ਗਲਤ ਦਿੱਤਾ ਹੋਇਆ ਸੀਗਾ, ਤਾਂ ਇਹਦਾ ਕਰੈਕਟ ਜਿਹੜਾ ਆਪਸ਼ਨ ਹੈ ਉਹ ਸੰਡੇ ਹੈ। ਠੀਕ ਹੈ, ਤਾਂ ਇਹ ਤਾਂ ਬਿਲਕੁਲ ਹੀ ਕਰੈਕਟ ਹੈ ਕਿ ਇਹਦਾ ਸੰਡੇ ਹੀ ਆਊਗਾ। ਇਹ ਤੁਸੀਂ ਚੈੱਕ ਵੀ ਕਰ ਸਕਦੇ ਹੋ, ਉੱਥੇ ਜਾ ਕੇ ਜਦੋਂ ਕੱਢੇ ਸੀਗੇ ਬੱਚਿਆਂ ਨੇ ਤਾਂ ਸਾਰਿਆਂ ਦਾ ਸੰਡੇ ਹੀ ਆਇਆ ਸੀਗਾ। ਠੀਕ ਹੈ, ਪਰ ਪੇਪਰ ਦੇ ਵਿੱਚ ਇਹ ਜਿਹੜਾ ਹੈਗਾ ਉਹ ਗਲਤ ਦੇ ਰੱਖਿਆ। ਤਾਂ ਇੱਕ ਇਹਨੂੰ ਤੁਸੀਂ ਜਿਹੜਾ ਹੈਗਾ ਕਰੈਕਟ ਕਰ ਲੈਣਾ ਤੇ ਆਪਣੇ ਜਿਹੜੇ ਆਨਸਰ ਨੇ ਉਹਦੇ ਨਾਲ ਮੈਚ ਕਰ ਲੈਣਾ। ਕੁਐਸਚਨ ਪੇਪਰ ਦੇ ਵਿੱਚ ਕਿਹੜੇ ਕੁਐਸਚਨ ਪੇਪਰ ਦੇ ਵਿੱਚ ਕਿੱਥੇ ਜਿਹੜਾ ਮਤਲਬ ABCD ਸੈੱਟ ਦੇ ਵਿੱਚੋਂ ਕਿਹੜੇ ਦੇ ਵਿੱਚੋਂ ਕਿੱਥੇ ਆਇਆ ਉਹ ਤੁਸੀਂ ਦੇਖ ਲੈਣਾ। ਠੀਕ ਹੈ, ਇਹਦਾ ਆਪਸ਼ਨ ਸੰਡੇ ਸੀਗਾ। ਉਸ ਤੋਂ ਬਾਅਦ ਇੱਕ ਇਹ ਸੀਗਾ, ਇੱਕ ਪੰਜਾਬੀ ਗ੍ਰਾਮਰ ਦੇ ਵਿੱਚ ਇਹਨਾਂ ਨੇ 84 ਦੀ ਜਿਹੜੀ ਸਪੈਲਿੰਗ ਹੈ ਜਿਹਦੇ ਵਿੱਚ ਹੋੜਾ ਆਹ ਲੱਗਿਆ ਹੋਇਆ, ਇਹ ਸਪੈਲਿੰਗ ਠੀਕ ਆ, ਦੇਖੋ ਤੁਸੀਂ ਆਨਲਾਈਨ ਮੈਂ ਤੇ ਤੁਹਾਨੂੰ ਦਿਖਾ ਰਿਹਾ 84 ਦੀ। ਠੀਕ ਹੈ, ਪ੍ਰੋਨੰਸੀਏਸ਼ਨ ਜਿਹੜੀ ਹੈਗੀ ਹੈ, ਤਾਂ ਇਹਦਾ ਜਿਹੜਾ ਜੇਕਰ ਮੈਂ ਆਪਦੀ ਉਹਦੇ ਨਾਲ ਗੱਲ ਕਰਾਂ ਕਿ ਜਿਹੜਾ ਸੈਟ ਸੀ ਸੀਗਾ ਉਹਦੇ ਵਿੱਚ ਇਹਦਾ ਆਪਸ਼ਨ ਇਹਨਾਂ ਨੇ ਦੇ ਰੱਖਿਆ A ਆਪਸ਼ਨ, ਪਰ ਜਿਹੜਾ ਇਹਦਾ ਕਰੈਕਟ ਆਨਸਰ ਹੈ ਉਹ ਆਪਸ਼ਨ B ਸੀਗਾ 84, ਯਾਨੀ ਕਿ ਜਿਹਦੇ ਉੱਤੇ ਹੋੜਾ ਲੱਗਿਆ ਹੋਇਆ ਸੀਗਾ ਦੋਨੋਂ ਦੇ। ਠੀਕ ਹੈ, ਤਾਂ ਇਹ ਵੀ ਇੱਕ ਕਰੈਕਟ ਕਰ ਲੈਣਾ। ਮਤਲਬ ਮੈਂ ਦੱਸ ਰਿਹਾ ਕਿ ਇਹ ਆਨਸਰ ਇਹਨਾਂ ਦੇ ਇਹ ਹੋ ਸਕਦੇ ਨੇ, ਬਾਕੀ ਤੁਸੀਂ ਵੀ ਆਪਣੇ ਜਿਹੜੇ ਵਿਊਜ਼ ਨੇ ਉਹ ਨੀਚੇ ਦੇ ਸਕਦੇ ਹੋ ਕਿ ਹਾਂ ਇਹ ਆਨਸਰ ਇਹਨਾਂ ਦੇ ਇਹੀ ਬਣਦੇ ਨੇ। ਉਸ ਤੋਂ ਬਾਅਦ ਇੱਕ ਜੀਕੇ ਦਾ ਹੋਰ ਕੁਐਸਚਨ ਸੀਗਾ ਕਿ ਜਿਹੜਾ ਬੈਟਲ ਕਿਹੜੀ ਬੈਟਲ ਸੀਗੀ ਜਿਹਦੇ ਵਿੱਚ ਬ੍ਰਿਟਿਸ਼ ਜਿਹੜੀ ਕੰਪਨੀ ਨੇ ਰੂਲ ਕੀਤਾ ਸੀਗਾ। ਤਾਂ ਇਹ ਵੀ ਜਿਹੜਾ ਮੈਂ ਸਰਚ ਕੀਤਾ ਤਾਂ ਇਹਦੇ ਵਿੱਚ ਬੈਟਲ ਆਫ ਪਲਾਸੀ ਹੀ ਦਿਖਾਇਆ ਗਿਆ। ਠੀਕ ਹੈ, ਤਾਂ ਇਹਨੂੰ ਵੀ ਆਪਾਂ ਮੰਨ ਸਕਦੇ ਹਾਂ ਕਿ ਇਹ ਵੀ ਜਿਹੜਾ ਆਨਸਰ ਆਪਣਾ ਕਰੈਕਟ ਹੋ ਸਕਦਾ ਹੈ, ਬੈਟਲ ਆਫ ਪਲਾਸੀ 1757। ਠੀਕ ਹੈ, ਅੱਜ ਤੇ ਤੁਸੀਂ ਦੇਖ ਸਕਦੇ ਹੋ ਬੈਟਲ ਆਫ ਪਲਾਸੀ। ਉਸ ਤੋਂ ਬਾਅਦ ਨੈਕਸਟ ਕੁਐਸਚਨ 1 2 3 4 ਇੱਕ ਕੁਐਸਚਨ ਆ ਮੈਥ ਦਾ ਸੀਗਾ, ਤਾਂ ਇਹਨੂੰ ਮੈਂ ਅੱਡ ਤੋਂ ਹੀ ਲਿਖ ਲਿਆ ਸੀਗਾ। ਇਹ ਤੁਹਾਨੂੰ ਪਤਾ ਹੀ ਲੱਗ ਜਾਓ ਕਿਹੜਾ ਕੁਐਸਚਨ ਸੀਗਾ। 0.8 ਮਲਟੀਪਲਾਈ 0.8 ਮਲਟੀਪਲਾਈ 0.8, ਇਹ ਜਿਹੜਾ ਫਾਰਮੂਲਾ ਬਣੂਗਾ a³ - b³ ਦਾ, ਤੇ ਨੀਚੇ ਜਿਹੜਾ ਹੈਗਾ ਉਹ ਫਾਰਮੂਲਾ ਬਣ ਰਿਹਾ ਸੀਗਾ a² + ab + b²। ਤਾਂ ਉੱਪਰ ਵਾਲੇ ਨਾਲ ਕੱਟ ਜੂਗਾ, ਸਿਰਫ ਕੀ ਰਹਿ ਜੂਗਾ a - b, ਤਾਂ 0.8 - 0.5 = 0.3। ਇਹਦਾ ਜਿਹੜਾ ਹੈਗਾ ਉਹ ਕਰੈਕਟ ਆਪਸ਼ਨ ਜਿਹੜਾ ਹੈਗਾ ਉਹ ਹੋਣਾ ਸੀਗਾ 0.3। ਇਹ ਬਿਲਕੁਲ ਠੀਕ ਹੈ, ਤਾਂ ਇਹ ਵੀ ਉਹਨਾਂ ਨੇ ਗਲਤ ਦੇ ਰੱਖਿਆ, ਤਾਂ ਇਹਨੂੰ ਵੀ ਇੱਕ ਵਾਰ ਸੈੱਟ ਕਰ ਮਤਲਬ ਇਹ ਆਪਣਾ ਠੀਕ ਹੋ ਸਕਦਾ। ਇੱਕ ਕੁਐਸਚਨ ਜਿਹੜਾ ਹੈਗਾ ਇਹ ਮੈਨੂੰ ਪੰਜਾਬੀ ਮੁਹਾਵਰੇ ਦਾ, ਇਹ ਮੈਨੂੰ ਨਹੀਂ ਲੱਭਿਆ, ਨੈਟ ਤੇ ਨਹੀਂ ਲੱਭਿਆ, ਤੇ 2-3 ਮੈਂ ਨੋਟ ਬੁੱਕਸ ਦੇ ਵਿੱਚ ਵੀ ਦੇਖਿਆ ਸੀ, ਮੈਨੂੰ ਨਹੀਂ ਲੱਭਿਆ। ਤੇ ਇਹ ਜਿਹੜਾ ਪੰਜਾਬੀ ਮੁਹਾਵਰਾ ਸੀਗਾ ਕਿ ਫੋਕੀਆਂ, ਮੈਂ ਇੱਕ ਮਿੰਟ ਦੇਖ ਲੈਣਾ,
ਫੋਕੀਆਂ ਟਾਹਾਂ ਮਾਰਨੀਆਂ। ਠੀਕ ਹੈ, ਇਹਦਾ ਮੋਸਟਲੀ ਬੱਚਿਆਂ ਨੇ ਜਿਹੜਾ ਹੈਗਾ ਝੂਠਿਆਂ ਦਾ ਜਿਹੜਾ ਗੁਰੂ ਹੈ ਆਪਸ਼ਨ ਟਿਕ ਲਾਇਆ, ਪਰ ਆਪਸ਼ਨ ਜਿਹੜੀ ਆਨਸਰ ਸੀਟ ਹੈ ਇਹਨਾਂ ਨੇ ਦੇ ਰੱਖੀ ਹੈ ਜਿਹੜੀ, ਤਾਂ ਉਹਦੇ ਵਿੱਚ ਜਵਾਨੀ ਜਮ੍ਹਾਂ ਖਰਚ ਕਰਨਾ ਯਾਨੀ ਕਿ ਆਪਸ਼ਨ ਏ ਜਿਹੜਾ ਹੈਗਾ ਉਹ ਟਿਕ ਲਾ ਰੱਖਿਆ ਸੀਗਾ। ਤਾਂ ਇਹ ਇੱਕ ਵਾਰ ਇਹ ਮੈਂ ਕਨਫਰਮ ਨਹੀਂ ਕਰ ਸਕਦਾ ਕਿਉਂਕਿ ਇਹਦਾ ਮੈਨੂੰ ਫਿਰ ਪੱਕਾ ਕੋਈ ਪ੍ਰੂਫ ਨਹੀਂ ਮਿਲਿਆ। ਤਾਂ ਇੱਕ ਵਾਰ ਇਹਨੂੰ ਵੀ ਜੇਕਰ ਤੁਹਾਨੂੰ ਵੀ ਲੱਗਦਾ ਤਾਂ ਇਹ ਕਮੈਂਟ 'ਚ ਜ਼ਰੂਰ ਦੱਸਣਾ ਕਿ ਇਹ ਵੀ ਹੈ ਜਿਹੜਾ ਆਨਸਰ ਹੈ ਇਹ ਫੋਕੀਆਂ ਟਾਹਾਂ ਮਾਰਨਾ ਦਾ ਝੂਠਿਆਂ ਦਾ ਗੁਰੂ ਆਪਸ਼ਨ ਜਿਹੜਾ ਹੈਗਾ ਉਹ ਹੋ ਸਕਦਾ ਹੈ। ਤਾਂ ਕਿੰਨੇ ਕੁਐਸਚਨ ਹੋ ਗਏ ਆਪਣੇ? ਇੱਕ ਐਸਿਡ ਰੇਨ ਵਾਲਾ, ਇਹ ਫਸਟ ਕੁਐਸਚਨ, ਇਹ ਸੈਕਿੰਡ ਕੁਐਸਚਨ, ਇਹ ਅਜੇ ਆਪਾਂ ਕਾਊਂਟ ਨਹੀਂ ਕਰਦੇ। ਉਸ ਤੋਂ ਬਾਅਦ ਇਹ ਥਰਡ ਕੁਐਸਚਨ, ਉਸ ਤੋਂ ਬਾਅਦ ਬੈਟਲ ਵਾਲਾ ਫੋਰਥ ਕੁਐਸਚਨ, ਤੇ ਉਸ ਤੋਂ ਬਾਅਦ ਇਹ ਇੱਕ ਕਿੱਥੇ ਗਿਆ ਆਪਣਾ ਇਹ ਮੈਥ ਦਾ ਇੱਕ ਫਿਫਥ ਕੁਐਸਚਨ। ਤੇ ਜੇਕਰ ਆਪਾਂ ਇਹਨੂੰ ਵੀ ਕਾਊਂਟ ਕਰੀਏ ਇੱਕ ਵਾਰ ਇਹਦਾ ਤੁਸੀਂ ਮੈਨੂੰ ਦੱਸ ਦਿਓ ਇੱਕ ਵਾਰ ਕਮੈਂਟ 'ਚ, ਜੇਕਰ ਤੁਹਾਨੂੰ ਕਿਤੋਂ ਇਹਦੇ ਵਿੱਚ ਲੱਭੇ, ਕਿਤੋਂ ਵੀ ਬੁੱਕ 'ਚੋਂ ਲੱਭੇ ਕਿ ਇਹਦਾ ਕੀ ਆਨਸਰ ਹੋ ਸਕਦਾ ਹੈ। ਤਾਂ 6 ਕੁਐਸਚਨ ਇਹ ਜਿਹੇ ਬਣ ਸਕਦੇ ਨੇ ਕਿ ਜਿਨ੍ਹਾਂ ਦੇ ਆਨਸਰ ਜਿਹੜੇ ਹੈਗੇ ਨੇ ਰੋਂਗ ਦਿੱਤੇ ਹੋਏ ਨੇ। ਤਾਂ ਇਹ ਬੱਚਿਆਂ ਦੇ ਜਿਹੜੇ ਮਾਰਕਸ ਨੇ ਉਹ 6 ਮਾਰਕਸ ਵੱਧ ਜਾਣਗੇ, ਤੇ 6 ਤਾਂ ਵਧਣਗੇ ਨਾਲੇ ਡੇਢ ਨੰਬਰ ਹੋਰ ਵਧੂਗਾ ਕਿਉਂਕਿ ਬੱਚਿਆਂ ਨੇ ਇਹਨਾਂ ਦੇ ਜਿਹੜੇ ਨੈਗੇਟਿਵ ਮਾਰਕਸ ਨੇ ਫਿਰ ਉਹ ਵੀ ਕੱਟੇ ਹੋਣੇ। ਠੀਕ ਹੈ, ਤਾਂ ਡੇਢ ਨੰਬਰ ਉਹ ਵੀ ਇਹਨਾਂ ਦੇ ਵੱਧ ਕੇ ਯਾਨੀ ਕਿ 6 7.5 ਨੰਬਰ ਜਿਹੜੇ ਹੈਗੇ ਨੇ ਉਹ ਬੱਚਿਆਂ ਦੇ ਉਹ ਵੱਧ ਸਕਦੇ ਨੇ। ਠੀਕ ਹੈ, ਤਾਂ ਇੱਕ ਵਾਰ ਇਹਨੂੰ ਜ਼ਰੂਰ ਚੈੱਕ ਕਰਿਓ ਤੁਸੀਂ ਵੀ, ਆਪਦੇ ਸਾਈਡ 'ਤੇ ਵੀ ਜ਼ਰੂਰ ਚੈੱਕ ਕਰਿਓ। ਮੈਂ ਆਪਣੇ ਜਿਹੜੇ ਹੈਗੇ ਨੇ 100% ਜਿਹੜੇ ਹੈਗੇ ਨੇ ਚੈੱਕ ਕਰ ਲਏ ਨੇ। ਠੀਕ ਹੈ, ਇੱਕ ਪੰਜਾਬੀ ਮੁਹਾਵਰੇ ਦਾ ਜਿਹੜਾ ਹੈਗਾ ਇਹਦਾ ਆਨਸਰ ਉਹ ਚੈੱਕ ਕਰਕੇ ਮੈਨੂੰ ਤੁਸੀਂ ਕਮੈਂਟਸ ਦੱਸ ਸਕਦੇ ਹੋ ਤਾਂ ਕਿ ਆਪਾਂ ਪੱਕਾ ਹੋ ਜਾਈਏ ਕਿ 7.5 ਨੰਬਰ ਜਿਹੜੇ ਹੈਗੇ ਨੇ ਉਹ SSB ਜਿਹੜਾ PSSB ਬੋਰਡ ਹੈ ਉਹਨੂੰ ਬੱਚਿਆਂ ਨੂੰ ਦੇਣੇ ਚਾਹੀਦੇ ਨੇ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਜੇਕਰ ਵਧੀਆ ਲੱਗੀ ਤਾਂ ਨੀਚੇ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ, ਤੇ ਕਿਸੇ ਨੂੰ ਕੋਈ ਹੋਰ ਵੀ ਜਿਹੜੇ ਕੁਐਸਚਨ ਉਸ 'ਚ ਕੋਈ ਪ੍ਰੋਬਲਮ ਹੋਵੇ ਤਾਂ ਉਹ ਜ਼ਰੂਰ ਦੱਸਣਾ। ਥੈਂਕ ਯੂ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਧੰਨਵਾਦ।